नमस्कार दोस्तों, मैं थोड़ा दोस्त मनु मोड़। तो ज़्यादा टाइम वेस्ट आप करते नहीं, तो सीधा आप अज की क्लास से आने। एंड दोस्तों, इस क्लास में प्रीवियस ईयर विच आए क्वेश्चन इंक्लूड किए गए ने। एंड पंजाब गवर्नमेंट के हर आने वाले एग्जाम रिलेटेड ही काफ़ी इंपोर्टेंट क्लास है। तो क्वेश्चन नंबर एक की गल करिए दोस्तों, एक ऑपरेटिंग सिस्टम की उदाहरण दो। दोस्तों सॉफ्टवेयर एक ऑपरेटिंग सिस्टम है। तो क्वेश्चन नंबर टू की गल करिए दोस्तों, कंप्यूटर की मुख्य मैमरी यानी मेन मैमरी को डैश भी कहा जाता है। सो प्राइमरी मैमरी भी कहा जाता जो मेन मैमरी होंगी कंप्यूटर से। तो क्वेश्चन नंबर तीन की गल करिए, ईमेल का पूरा नाम की है, तो इलैक्ट्रॉनिक मेल कहा जाता है ईमेल नूं। तो क्वेश्चन नंबर फोर की गल करिए, जीमेल का पूरा नाम की है। दोस्तों काफ़ी इंपोर्टेंट क्वेश्चन है, प्रीवियस SSC के एग्जाम में यह क्वेश्चन देखने को मिला सी। तो इसका जो नेम है पूरा गूगल मेल जीमेल नूं कहा जाता है। क्वेश्चन नंबर फाइव की गल करिए दोस्तों, AR पैनेट का पूरा नाम की है, तो एडवांस रिसर्च प्रोजेक्ट एजेंसी नैटवर्क एयर पैन को कहा जाता है। क्वेश्चन नंबर सिक्स की गल कर लिए दोस्तों, पहला कंप्यूटर नैटवर्क का नाम की सी, तो एयर पैंट ही जो पहला कंप्यूटर नैटवर्क का नाम से। तो क्वेश्चन नंबर सैवन की गल कर लिए दोस्तों, हूँ तो कितना डाटा एक CD विच स्टोर किया जाता है, जो CD ड्राइव होंगे दोस्तों उस विच कितना डाटा स्टोर किया जा सकता है। तो इसका आंसर 700 MB सही रहेगा, 700 MB डाटा जो CD ड्राइव विच स्टोर किया जाता है। दोस्तों एक इंपोर्टेंट इनफॉर्मेशन होर तो डेली, जो तुम कंप्यूटर के इंपोर्टेंट MCU की PDF फाइल में बाय करना चाहते हो यानी खरीदना चाहते हो, तो मैं इस इंस्टाग्राम ID उपर फॉलो करके मेरे नाल गल कर सकते हो। तो यह इंपोर्टेंट PDF फाइल में तुम परचेज कर सकते हो। इस PDF फाइल में इंपोर्टेंट 250 क्वेश्चन इंक्लूड किए गए हैं, जो एग्जाम के पॉइंट ऑफ व्यू नाल काफ़ी इंपोर्टेंट ने। ओके दोस्तों, क्वेश्चन नंबर एट की गल करिए, हार्ड डिस्क ड्राइव डैश मैमरी की उदाहरण है, तो सेकेंडरी मैमरी की उदाहरण है हार्ड डिस्क ड्राइव। क्वेश्चन नंबर नाइन की गल करिए दोस्तों, अंदरूनी यानी इंटरनल हार्ड डिस्क ड्राइव कंप्यूटर सिस्टम है, तो फिक्स्ड मैमरी इंटरनल हार्ड डिस्क का एक कंप्यूटर सिस्टम है। तो क्वेश्चन नंबर टेन की गल करिए दोस्तों, IP एड्रेस की लंबाई कितनी होती है, तो 32 bits IP एड्रेस की जो लंबाई होती है। क्वेश्चन नंबर 11 की गल कर लिए हूँ, तो MAC का पूरा नाम की है, तो मीडिया एक्सैस कंट्रोल MAC का पूरा नाम होंगे है। तो क्वेश्चन नंबर 12 की गल करिए दोस्तों, MAC एड्रेस की लंबाई कितनी होती है, तो 48 bit MAC एड्रेस की लंबाई होंगी है। तो क्वेश्चन नंबर 13 की गल कर लिए दोस्तों, URL का पूरा नाम की है, तो यूनिफॉर्म रिसोर्स लोकेशन URL का पूरा नाम है। तो क्वेश्चन नंबर 14 की गल करिए दोस्तों, सैट ऑफ रूल्स इज कॉल्ड, सैट ऑफ रूल्स नूं की कहा जाता है, तो प्रोटोकॉल सैट ऑफ रूल्स नूं कहा जाता है। क्वेश्चन नंबर 15 की गल करिए दोस्तों, फिजिकल अरेंजमेंट ऑफ कंप्यूटर नैटवर्क इज कॉल्ड टोपोलॉजी। ठीक है दोस्तों, फिजिकल अरेंजमेंट होंगी जो कंप्यूटर विच उसनों की कहें टोपोलॉजी कहते हैं उसनों। तो क्वेश्चन नंबर 16 की गल करिए दोस्तों, डेटा के स्ट्रक्चर या फॉरमैट नूं डैश कहा जाता है, सिंटैक्स दोस्तों स्ट्रक्चर और फॉरमैट नूं कहा जाता है। तो क्वेश्चन नंबर 17 की गल करिए, कीबोर्ड डैश डिवाइस की उदाहरण है, तो इनपुट डिवाइस है दोस्तों, कीबोर्ड तो भी पता है। तो इस तो अलावा 18 नंबर क्वेश्चन की गल करिए, मोनीटर डैश डिवाइस की उदाहरण है। एंड दोस्तों, जो तुम कंप्यूटर अवेयरनेस सिलेबस की तैयारी करने वास्ते बेस्ट बुक की भाल कर रहे हो, तो उसका लिंक भी मैं वीडियो के डिस्क्रिप्शन दे दिता है। 70% क्वेश्चन कंप्यूटर के सेम टू सेम उस बुक विचों एग्जाम विच देखने को मिलते हैं अपन। जो थोड़ा बुक विचों ही पढ़ना है, तो मैं रेकमेंड करा तुम उ बुक लेटेस्ट एडिशन की ऑनलाइन ऑर्डर कर लियो। ओके दोस्तों, बुक का लिंक डिस्क्रिप्शन बॉक्स में है, जाके एक बार चैक कर लियो। मोनीटर कहा जाता है, मतलब मोनीटर होंगे जो वह आउटपुट डिवाइस में आते हैं। दोस्तों क्वेश्चन नंबर 19 की गल कर लिए दोस्तों, कीबोर्ड दी कितनी फंक्शन कुंजियां यानी फंक्शन की हैं, मतलब कीबोर्ड में कितने फंक्शन की होंगे ने, 12th यानी 12 फंक्शन की एक कीबोर्ड में होंगे है। तो क्वेश्चन नंबर 20 की गल कर लिए दोस्तों, रैम और रोम डैश डिवाइस की उदाहरण है, तो स्टोरेज स्टोरेज होंगी दोस्तों, रैम और रोम तुम भी पढ़िया होगा या तुम्हें पता होगा ये ऑलरेडी। ओके दोस्तों, जो यह वीडियो बेनीफिशियल लगती है तो प्लीज़ वीडियो में लाइक भी कर दो। एंड जो तुम्हें किसी होर टॉपिक की वीडियो चाहिए तो मेरे चैनल पर, तो वो वीडियो में कमेंट कर दियो, मैं नैक्सट पार्ट तो उस टॉपिक रिलेटड इंपोर्टेंट MCQ की वीडियो प्रोवाइड करवा देंगा। ओके दोस्तों, क्वेश्चन नंबर 21 की गल करिए दोस्तों, स्पीकर डैश की एक उदाहरण है, तो सिंपलैक्स की एक उदाहरण होंगी है स्पीकर। क्वेश्चन नंबर 22 की गल करिए दोस्तों, टैलीफोन नैटवर्क डैश प्रणाली की उदाहरण है, तो फुल डुपलैक्स की एक प्रोसैस होंगे है, ज प्रणाली कह दें आप, उसकी आह टैलीफोन नैटवर्क फुल डिपलैक्स की एक उदाहरण होंगी है।
ਅਤੇ ਵੋਕੀ ਟੋਕੀ ਡੈਸ਼ ਪ੍ਰਣਾਲੀ ਦੀ ਉਦਾਹਰਣ ਹੈ। ਉਸ ਵੋਕੀ ਟੋਕੀ ਦਾ ਤੁਸੀਂ ਨਾਮ ਸੁਣਿਆ ਹੋਵੇਗਾ, ਜੇ ਸੁਣਿਆ ਹੈ ਤਾਂ ਯੈਸ ਵੀਡੀਓ ਵਿੱਚ ਕਮੈਂਟ ਕਰ ਦਿਓ, ਜੇ ਨਹੀਂ ਸੁਣਿਆ ਤਾਂ ਫਿਰ ਵੀ ਨੋ ਕਰ ਦਿਓ ਕਮੈਂਟ। ਵੋਕੀ ਟੋਕੀ ਡੈਸ਼ ਪ੍ਰਣਾਲੀ ਦੀ ਉਦਾਹਰਣ ਹੈ ਤਾਂ ਹਾਫ ਟੂਪਲੈਕਸ ਦੀ ਵੋਕੀ ਟੋਕੀ ਇੱਕ ਉਦਾਹਰਣ ਹੈ। ਹੁਣ ਆਪਾਂ ਇੱਥੇ ਇਹਨਾਂ ਤਿੰਨਾਂ ਕੁਐਸਚਨਾਂ ਨੂੰ ਇੱਕ ਵਾਰੀ ਸਮਝ ਲੈਂਦੇ ਹਾਂ। ਦੋਸਤੋ ਸਿੰਪਲੈਕਸ ਕੀ ਹੁੰਦਾ ਹੈ? ਸਿੰਪਲੈਕਸ ਜਿਵੇਂ ਆਪਾਂ ਹੁਣ ਆਪਾਂ ਸਪੀਕਰ ਕੋਈ ਵੀ ਸੌਂਗ ਸੁਣਦੇ ਹਾਂ ਤਾਂ ਆਪਾਂ ਨੂੰ ਸਿਰਫ ਇੱਕ ਸਾਈਡ ਤੋਂ ਆਵਾਜ਼ ਆਉਂਦੀ ਹੈ, ਮਤਲਬ ਜਦੋਂ ਸਪੀਕਰ ਵਿੱਚ ਕੋਈ ਸੌਂਗ ਚੱਲਦਾ ਤਾਂ ਸਿਰਫ ਆਪਾਂ ਸੁਣ ਸਕਦੇ ਹਾਂ, ਆਪਾਂ ਸਪੀਕਰ ਨੂੰ ਸੁਣਾ ਨਹੀਂ ਸਕਦੇ। ਤਾਂ ਇਸ ਪ੍ਰੋਸੈਸ ਨੂੰ ਜਾਂ ਇਸ ਟੈਕਨੋਲੋਜੀ ਨੂੰ ਸਿੰਪਲੈਕਸ ਟੈਕਨੋਲੋਜੀ ਜਾਂ ਪ੍ਰਣਾਲੀ ਕਿਹਾ ਜਾਂਦਾ ਹੈ। ਐਂਡ ਟੈਲੀਫੋਨ ਦੀ ਗੱਲ ਕਰੀਏ ਤਾਂ ਇਹ ਫੁੱਲ ਡੁਪਲੈਕਸ ਸਿਸਟਮ ਹੁੰਦਾ ਹੈ। ਇਸ ਵਿੱਚ ਆਪਾਂ ਬੋਲ ਵੀ ਸਕਦੇ ਹਾਂ ਅਤੇ ਅਗਲੇ ਦੀ ਗੱਲ ਸੁਣ ਵੀ ਸਕਦੇ ਹਾਂ, ਮਤਲਬ ਸਪੀਕਰ ਵਿੱਚ ਸਿਰਫ ਆਪਾਂ ਸੁਣ ਸਕਦੇ ਹਾਂ, ਬੋਲ ਨਹੀਂ ਸਕਦੇ। ਅਤੇ ਟੈਲੀਫੋਨ ਵਿੱਚ ਆਪਾਂ ਇੱਕ ਦੂਜੇ ਦੀ ਆਵਾਜ਼ ਸੁਣ ਵੀ ਸਕਦੇ ਹਾਂ ਅਤੇ ਆਪਣੀ ਬੋਲ ਵੀ ਸਕਦੇ ਹਾਂ। ਅਤੇ ਵੋਕੀ ਟੋਕੀ ਹੁੰਦਾ ਹਾਫ ਡੁਪਲੈਕਸ ਸਿਸਟਮ, ਅਤੇ ਇਸ ਵਿੱਚ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ, ਮਤਲਬ ਪਹਿਲਾਂ ਆਪਾਂ ਨੂੰ ਬੋਲਣਾ ਪੈਂਦਾ ਹੈ ਅਤੇ ਜਦੋਂ ਉਹ ਰਿਕਾਰਡ ਹੋ ਜਾਂਦਾ ਫਿਰ ਜਿਹਦੇ ਕੋਲ ਆਵਾਜ਼ ਜਾ ਰਹੀ ਹੈ ਉਸਨੂੰ ਸੁਣਨਾ ਪੈਂਦਾ ਹੈ, ਅਤੇ ਫਿਰ ਆਪਾਂ ਨੂੰ ਚੁੱਪ ਕਰਨਾ ਪੈਂਦਾ ਅਤੇ ਉਹ ਅਗਲਾ ਬੋਲਦਾ ਤਾਂ ਫਿਰ ਆਪਾਂ ਨੂੰ ਉਸਦੀ ਆਵਾਜ਼ ਰਿਕਾਰਡ ਹੋ ਕੇ ਆਪਣੇ ਕੋਲ ਆਉਂਦੀ ਹੈ। ਓਕੇ ਦੋਸਤੋ, ਉਮੀਦ ਹੈ ਤੁਸੀਂ ਹੁਣ ਇਹਨਾਂ ਤਿੰਨਾਂ ਦੇ ਸਿਸਟਮ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਅਤੇ ਕੁਐਸਚਨ ਨੰਬਰ 24 ਦੀ ਗੱਲ ਕਰ ਰਹੀ ਨੇ ਤਾਂ ਮੋਡ ਆਫ ਡਾਟਾ ਟ੍ਰਾਂਸਮਿਸ਼ਨ ਦੀ ਉਦਾਹਰਣ ਹੈ ਸਿੰਪਲੈਕਸ, ਵੀ ਇਸ ਨੂੰ ਮੋਡ ਆਫ, ਦੋਸਤੋ ਇਹਨਾਂ ਤਿੰਨਾਂ ਨੂੰ ਹੀ ਜੋ ਮੋਡ ਆਫ ਡਾਟਾ ਟ੍ਰਾਂਸਮਿਸ਼ਨ ਕਿਹਾ ਜਾਂਦਾ, ਸਿੰਪਲੈਕਸ, ਹਾਫ ਡੁਪਲੈਕਸ ਅਤੇ ਫੁੱਲ ਡੁਪਲੈਕਸ। ਕੁਐਸਚਨ ਨੰਬਰ 25 ਦੀ ਗੱਲ ਕਰੀਏ, ਪਹਿਲੇ ਕੰਪਿਊਟਰ ਦਾ ਨਾਮ ਕੀ ਸੀ? ਤਾਂ ਐਨਿਕ ਇਸ ਨੂੰ ਕਿਹਾ ਜਾਂਦਾ ਸੀ, ਯਾਨੀ ENIAC ਇਸਦਾ ਪਹਿਲਾਂ ਨਾਮ ਸੀ ਕੰਪਿਊਟਰ, ਜੋ ਵੀ ਪਹਿਲਾਂ ਮਤਲਬ ਨਿਰਮਾਣ ਹੋਇਆ ਸੀ ਉਸ ਕੰਪਿਊਟਰ ਦਾ ਨਾਮ ਐਨਿਕ ਸੀ। ਅਤੇ ਕੁਐਸਚਨ ਨੰਬਰ 26 ਦੀ ਗੱਲ ਕਰੀਏ, ਐਨਿਕ ਦਾ ਪੂਰਾ ਨਾਮ ਕੀ ਸੀ? ਤਾਂ ਇਲੈਕਟ੍ਰੋਨਿਕ ਨੁਮੈਰੀਕਲ ਇੰਟਰਗ੍ਰੇਟਡ ਐਂਡ ਕੰਪਿਊਟਰ ਇਸਦਾ ਪੂਰਾ ਨਾਮ ਸੀ। ਕੁਐਸਚਨ ਨੰਬਰ 27 ਦੀ ਗੱਲ ਕਰ ਲਈਏ, ਹੁਣ OCR ਦਾ ਪੂਰਾ ਨਾਮ ਕੀ ਹੈ? ਤਾਂ ਆਪਟੀਕਲ ਕਰੈਕਟਰ ਰੈਕੋਨਾਈਜੇਸ਼ਨ OCR ਦਾ ਪੂਰਾ ਨਾਮ ਹੁੰਦਾ ਹੈ। ਕੁਐਸਚਨ ਨੰਬਰ 28 ਦੀ ਗੱਲ ਕਰ ਲਈਏ, ਮਾਊਸ ਦਾ ਵਿਕਾਸ ਕਰਨ ਵਾਲਾ ਕੌਣ ਹੈ? ਤਾਂ ਡੁਗਲਸ ਐਂਗਲਵਰਟ ਨਾਮ ਦਾ ਕੋਈ ਸਾਇੰਟਿਸਟ ਸੀ ਜਿਸਨੇ ਮਾਊਸ ਦਾ ਨਿਰਮਾਣ ਕੀਤਾ ਸੀ। ਅਤੇ ਮਾਊਸ ਨੂੰ ਆਪਾਂ ਸਿੰਪਲੀ ਯਾਦ ਕਿਵੇਂ ਰਹਿ ਸਕਦੇ ਹਾਂ? ਮਾਊਸ ਨੂੰ ਤੋਂ ਆਪਾਂ ਚੂਹਾ ਯਾਦ ਰੱਖ ਸਕਦੇ ਹਾਂ ਅਤੇ ਡੁਗਲਸ ਤੋਂ ਆਪਾਂ ਡੋਗ ਯਾਦ ਰੱਖ ਸਕਦੇ ਹਾਂ, ਯਾਨੀ ਕੁੱਤਾ। ਤਾਂ ਦੋਨੋਂ ਐਨੀਮਲ ਨੇ ਅਤੇ ਨੋਰਮਲੀ ਰਿਲੇਟ ਹੋ ਜਾਂਦੇ ਆ ਅਤੇ ਐਗਜ਼ਾਮ ਵਿੱਚ ਆਪਾਂ ਨੂੰ ਨੋਰਮਲੀ ਯਾਦ ਆ ਜਾਂਦਾ। USB ਦਾ ਪੂਰਾ ਨਾਮ ਯੂਨੀਵਰਸਲ ਸੀਰੀਅਲ ਬਸ, ਓਕੇ ਦੋਸਤੋ, ਇਸਦਾ ਪੂਰਾ ਨਾਮ ਹੁੰਦਾ ਹੈ। ਅਤੇ ਕੁਐਸਚਨ ਨੰਬਰ 13 ਦੀ ਗੱਲ ਕਰੀਏ, ਕੰਪਿਊਟਰ ਦਾ ਪੂਰਾ ਨਾਮ ਕੀ ਹੈ? ਤਾਂ ਕੋਮਨਲੀ ਓਪਰੇਟਿੰਗ ਮਸ਼ੀਨ ਪਰਪਜ਼ਲੀ ਯੂਜ ਫੋਰ ਟੈਕਨੀਕਲ ਐਂਡ ਐਜੂਕੇਸ਼ਨ। ਕੁਐਸਚਨ ਨੰਬਰ 31 ਦੀ ਗੱਲ ਕਰੀਏ, ਤਾਂ ਕੰਪਿਊਟਰ ਵਿੱਚ ਡਾਟਾ ਦੀ ਸਭ ਤੋਂ ਛੋਟੀ ਇਕਾਈ ਬਿੱਟ ਹੁੰਦੀ ਹੈ। ਦੋਸਤੋ, ਬਿੱਟ ਨੂੰ ਕੰਪਿਊਟਰ ਦੇ ਡਾਟਾ ਦੀ ਸਭ ਤੋਂ ਛੋਟੀ ਇਕਾਈ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 32 ਦੀ ਗੱਲ ਕਰ ਲਈਏ, ਹੁਣ ਕੰਪਿਊਟਰ ਵਿੱਚ ਇੱਕ ਨਿਬਲ ਡੈਸ਼ ਦੇ ਬਰਾਬਰ ਹੁੰਦਾ ਹੈ, 4 ਬਿਟਸ ਦੇ ਬਰਾਬਰ ਹੁੰਦੀ ਹੈ ਇੱਕ ਨਿਬਲ ਦੋਸਤੋ। ਅਤੇ ਕੁਐਸਚਨ ਨੰਬਰ 33 ਦੀ ਗੱਲ ਕਰੀਏ, ਦੋਸਤੋ 1 ਬਾਈਟ ਡੈਸ਼ ਦੇ ਬਰਾਬਰ ਹੁੰਦੀ ਹੈ, ਤਾਂ 8 ਬਾਈਟਸ ਦੇ ਬਰਾਬਰ ਹੁੰਦੀ ਹੈ 1 ਬਾਈਟ। ਅਤੇ ਕੁਐਸਚਨ ਨੰਬਰ 34 ਦੀ ਗੱਲ ਕਰ ਲਈਏ, CPU ਦੇ ਕਿੰਨੇ ਹਿੱਸੇ ਹੁੰਦੇ ਨੇ? 2 ਹਿੱਸੇ ਹੁੰਦੇ ਨੇ। ਅਤੇ 35 ਨੰਬਰ ਕੁਐਸਚਨ ਦੀ ਗੱਲ ਕਰੀਏ, ਕਿਸੇ ਵੀ ਕੰਪਿਊਟਰ ਸਿਸਟਮ ਦਾ ਦਿਮਾਗ ਕੀ ਹੁੰਦਾ ਹੈ? ਤਾਂ CPU ਨੂੰ ਹੀ ਜੋ ਕਿਸੇ ਵੀ ਕੰਪਿਊਟਰ ਸਿਸਟਮ ਦਾ ਦਿਮਾਗ ਕਿਹਾ ਜਾਂਦਾ ਹੈ। ਅਤੇ ਕੁਐਸਚਨ ਨੰਬਰ 36 ਦੀ ਗੱਲ ਕਰੀਏ, ਦੋਸਤੋ ਹੇਠ ਲਿਖਿਆਂ ਵਿੱਚ ਕਿਹੜੀ ਇੱਕ ਸੋਫਟਵੇਅਰ ਦੀ ਇੱਕ ਉਦਾਹਰਣ ਨਹੀਂ ਹੈ? ਦੋਸਤੋ ਨਹੀਂ ਨਹੀਂ ਕਿਹਾ ਇਹਨਾਂ ਨੇ ਇੱਥੇ, ਤਾਂ ਇੱਥੇ ਮਾਊਸ ਆ ਜੋ ਇਹ ਸੋਫਟਵੇਅਰ ਦੀ ਉਦਾਹਰਣ ਨਹੀਂ ਹੈ, ਮਤਲਬ ਇਹ ਸੋਫਟਵੇਅਰ ਨਹੀਂ ਹੈ। ਟੈਲੀਕ੍ਰੋਮ ਅਤੇ MS ਆਫਿਸ ਇਹ ਤਿੰਨੇ ਸੋਫਟਵੇਅਰ ਨੇ। ਕੁਐਸਚਨ ਨੰਬਰ 37 ਦੀ ਗੱਲ ਕਰੀਏ, ਦੋਸਤੋ ਕੰਪਿਊਟਰ ਦੇ ਕਿੰਨੀ ਜਨਰੇਸ਼ਨ ਹੈ? ਤਾਂ ਟੋਟਲ ਹਾਲੇ ਤੱਕ 5 ਜਨਰੇਸ਼ਨ ਦੇ ਕੰਪਿਊਟਰ ਰਿਲੀਜ਼ ਹੋਏ ਨੇ। ਅਤੇ ਕੁਐਸਚਨ ਨੰਬਰ 38 ਦੀ ਗੱਲ ਕਰ ਲਈਏ, ਹੁਣ ਕੰਪਿਊਟਰ ਦੀ ਪਹਿਲੀ ਜਨਰੇਸ਼ਨ ਦਾ ਅੰਤਰਾਲ ਸਮਾਂ ਕੀ ਸੀ? ਦੋਸਤੋ 1946 ਤੋਂ ਲੈ ਕੇ 1969 ਦੇ ਵਿੱਚ ਜਿਹੜੇ ਕੰਪਿਊਟਰ ਬਣੇ ਸੀ ਉਸ ਨੂੰ ਕੰਪਿਊਟਰ ਦੀ ਪਹਿਲੀ ਜਨਰੇਸ਼ਨ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 39 ਦੀ ਗੱਲ ਕਰ ਲਈਏ, ਫਸਟ ਜਨਰੇਸ਼ਨ ਆਧਾਰਿਤ ਕੰਪਿਊਟਰ ਕਿਸ ਟੈਕਨੋਲੋਜੀ ਦੇ ਸੀ? ਤਾਂ ਇਹ ਵੈਕਿਊਮ ਟਿਊਬ ਨਾਲ ਇਹ ਕ੍ਰੀਏਟ ਕੀਤੇ ਗਏ ਸੀ ਜੋ ਫਸਟ ਜਨਰੇਸ਼ਨ ਦੇ ਕੰਪਿਊਟਰ ਸੀ। ਅਤੇ ਕੁਐਸਚਨ ਨੰਬਰ 40 ਦੀ ਗੱਲ ਕਰੀਏ, ਦੋਸਤੋ ਮੈਮਰੀ ਵਿੱਚ KB ਦਾ ਪੂਰਾ ਨਾਮ ਕੀ ਹੁੰਦਾ? ਕਿਲੋਬਾਈਟ KB ਨੂੰ ਕਿਹਾ ਜਾਂਦਾ ਹੈ। 41 ਨੰਬਰ ਕੁਐਸਚਨ ਦੀ ਗੱਲ ਕਰੀਏ, 1 KB ਡੈਸ਼ ਦੇ ਬਰਾਬਰ ਹੁੰਦੀ ਆ, 1024 ਬਾਈਟਸ ਦੇ ਬਰਾਬਰ 1 KB ਹੁੰਦੀ ਆ। ਕੁਐਸਚਨ ਨੰਬਰ 42 ਦੀ ਗੱਲ ਕਰ ਲਈਏ, ਵੋਲੇਟਾਈਲ ਮੈਮਰੀ ਦੀ ਇੱਕ ਉਦਾਹਰਣ, ਤਾਂ RAM ਇਜ਼ ਏ ਵੋਲੇਟਾਈਲ ਮੈਮਰੀ। ਅਤੇ ਕੁਐਸਚਨ ਨੰਬਰ 43 ਦੀ ਗੱਲ ਕਰੀਏ, ਦੋਸਤੋ ਇਨਪੁੱਟ ਉਪਕਰਨ ਯਾਨੀ ਇਨਪੁੱਟ ਡਿਵਾਈਸ ਦੀ ਉਦਾਹਰਣ, ਤਾਂ ਕੀਬੋਰਡ ਮਾਊਸ ਜਾਂ ਸਕੈਨਰ, ਇਹ ਤਿੰਨ ਹੀ ਇਨਪੁੱਟ ਡਿਵਾਈਸਿਸ ਨੇ। ਅਤੇ ਕੁਐਸਚਨ ਨੰਬਰ 44 ਦੀ ਗੱਲ ਕਰ ਲਈਏ, CPU ਡੈਸ਼ ਦਾ ਸੁਮੇਲ ਹੈ ALU ਅਤੇ ਪਲੱਸ CU ਦਾ CPU ਮਿਕਸਰਣ ਹੈ। ਦੋਸਤੋ ਕੁਐਸਚਨ ਨੰਬਰ 45 ਦੀ ਗੱਲ ਕਰੀਏ, ਇਹਨਾਂ ਵਿੱਚੋਂ ਕਿਹੜੀ ਮੈਮਰੀ
ਦੀ ਵੈਧ ਮਾਪ ਯਾਨੀ ਵੈਲਿਡ ਮੈਜ਼ੂਰਮੈਂਟ ਹੈ ਤਾਂ ਕੇ ਵੀ ਐਮ ਬੀ ਜੀ ਬੀ ਆਪਾਂ ਸਾਰਿਆਂ ਨੂੰ ਹੀ ਮੈਮਰੀ ਨੂੰ ਮਾਪਣ ਲਈ ਯੂਜ਼ ਕਰਦੇ ਹਾਂ ਨਾ ਵਰਡਸ ਨੂੰ। ਅਤੇ ਕੁਸ਼ਚਨ ਨੰਬਰ 46 ਦੀ ਗੱਲ ਕਰੀਏ ਦੋਸਤੋ, ਕੀਬੋਰਡ ਵਿੱਚ ਕਿੰਨੇ ਐਰੋ ਕੀ ਹੁੰਦੇ ਨੇ? ਤਾਂ ਟੋਟਲ 4 ਐਰੋ ਕੀ ਹੁੰਦੇ ਨੇ, ਉੱਪਰ ਕਰਨ ਵਾਲਾ, ਨੀਚੇ ਕਰਨ ਵਾਲਾ, ਲੈਫਟ ਐਂਡ ਰਾਈਟ ਸਾਈਡ ਕਰਨ ਵਾਲੇ ਨੂੰ ਐਰੋ ਕੀ ਕਿਹਾ ਜਾਂਦਾ ਹੈ। ਕੁਸ਼ਚਨ ਨੰਬਰ 47 ਦੀ ਗੱਲ ਕਰ ਲਈਏ ਦੋਸਤੋ, ਕੀਬੋਰਡ ਵਿੱਚ ਕਿੰਨੇ ਬਟਨ ਹੁੰਦੇ ਨੇ? ਦੋਸਤੋ ਨੋਰਮਲੀ ਤਾਂ 104 ਬਟਨ ਹੁੰਦੇ ਨੇ, ਬਟ ਕਈਆਂ ਵਿੱਚ ਜਿਹੜੇ ਨਈਂ ਜਨਰੇਸ਼ਨ ਦੇ ਕੰਪਿਊਟਰ ਨੇ ਉਹਨਾਂ ਵਿੱਚੋਂ 101 ਬਟਨਸ ਹੁੰਦੇ ਨੇ। ਜੇ ਐਗਜ਼ਾਮ ਵਿੱਚ ਇਹ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ ਤਾਂ ਤੁਸੀਂ ਸਹੀ ਆਂਸਰ 104 ਬਟਨਸ 'ਤੇ ਹੀ ਕਲਿੱਕ ਕਰਨਾ ਹੈ। ਅਤੇ ਕੁਐਸਚਨ ਨੰਬਰ 48 ਦੀ ਗੱਲ ਕਰੀਏ ਦੋਸਤੋ, ਕੰਪਿਊਟਰ ਵਿੱਚ ਕੋਡਿਡ ਨਿਰਦੇਸ਼ਾਂ ਦੀ ਸੂਚੀ ਨੂੰ ਕੀ ਕਿਹਾ ਜਾਂਦਾ? ਕੰਪਿਊਟਰ ਪ੍ਰੋਗਰਾਮ ਕੋਡਿਡ ਨਿਰਦੇਸ਼ਾਂ ਦੀ ਸੂਚੀ ਨੂੰ ਕਿਹਾ ਜਾਂਦਾ। ਕੁਐਸਚਨ ਨੰਬਰ 49 ਦੀ ਗੱਲ ਕਰੀਏ ਦੋਸਤੋ, ਸੀਪੀਯੂ ਦਾ ਉਹ ਭਾਗ ਜੋ ਗਣਿਤ ਦੇ ਪ੍ਰਦਰਸ਼ਨ ਲਈ ਜ਼ਿੰਮੇਦਾਰ ਹੈ, ਤਾਂ ALU ਅਰਥਮੈਟਿਕਲ ਲੌਜੀਕਲ ਯੂਨਿਟ ਜੋ ਜਿਸ ਦੇ ਥਰੂ ਆਪਾਂ ਗਣਿਤ ਨੂੰ ਜੋੜ ਘਟਾਓ ਕੰਪਿਊਟਰ ਵਿੱਚ ਕਰਦੇ ਹਾਂ। ਅਤੇ ਕੁਐਸਚਨ ਨੰਬਰ 50 ਦੀ ਗੱਲ ਕਰੀਏ ਦੋਸਤੋ, ਹਾਰਡਵੇਅਰ ਦੀ ਇੱਕ ਉਦਾਹਰਣ ਕੀਬੋਰਡ, ਮਾਊਸ ਅਤੇ ਪ੍ਰਿੰਟਰ, ਇਹ ਤਿੰਨੇ ਹਾਰਡਵੇਅਰ ਨੇ। ਅਤੇ ਕੁਐਸਚਨ ਨੰਬਰ 51 ਦੀ ਗੱਲ ਕਰ ਲਈਏ, ਸੋਫਟਵੇਅਰ ਦੀਆਂ ਕਿੰਨੀ ਕਿਸਮਾਂ ਹੁੰਦੀਆਂ? ਟੋਟਲ 2 ਕਿਸਮਾਂ ਸੋਫਟਵੇਅਰ ਦੀਆਂ ਹੁੰਦੀਆਂ ਨੇ। ਅਤੇ ਫੀਫੋ ਦਾ ਪੂਰਾ ਨਾਮ ਦੱਸੋ, ਕਾਫੀ ਇੰਪੋਰਟੈਂਟ ਕੁਐਸਚਨ ਹੈ, ਇਹ ਪ੍ਰੀਵੀਅਸ ਐਗਜ਼ਾਮ ਵਿੱਚ ਦੇਖਣ ਨੂੰ ਮਿਲਿਆ ਸੀ, ਮੈਨੂੰ ਇਹ ਨਹੀਂ ਯਾਦ ਕਿ ਕਿਹੜੇ ਐਗਜ਼ਾਮ ਵਿੱਚ ਇਹ ਕੁਐਸਚਨ ਆਇਆ ਸੀ, ਬਟ ਆਇਆ ਜ਼ਰੂਰ ਸੀ। ਤਾਂ ਫੀਫੋ ਦੀ ਫੁੱਲ ਫੋਮ ਦੀ ਗੱਲ ਕਰੀਏ ਤਾਂ ਫਸਟ ਇਨ ਫਸਟ ਆਊਟ ਇਜ਼ ਫੁੱਲ ਫੋਮ ਆਫ ਫੀਫੋ। ਕੁਐਸਚਨ ਨੰਬਰ 53 ਦੀ ਗੱਲ ਕਰੀਏ, ਰੈਮ ਦੀ ਕਿੰਨੀ ਕਿਸਮਾਂ? 2 ਕਿਸਮਾਂ ਹੁੰਦੀਆਂ ਦੋਸਤੋ, ਐਸ ਰੈਮ ਅਤੇ ਡੀ ਰੈਮ, ਇਹ ਦੋਨੇ ਕਿਸਮਾਂ ਹੁੰਦੀਆਂ ਨੇ ਰੈਮ ਦੀਆਂ। 54 ਦੀ ਗੱਲ ਕਰੀਏ ਦੋਸਤੋ, ਹਾਰਡਵੇਅਰ ਡਿਵਾਈਸ ਡਰਾਈਵਰ ਤੋਂ ਬਿਨਾਂ ਕੰਮ ਕਰ ਸਕਦਾ ਹੈ? ਨਹੀਂ ਦੋਸਤੋ, ਇਸ ਦਾ ਆਂਸਰ ਫਾਲਸ ਹੋਵੇਗਾ। ਕੁਐਸਚਨ ਨੰਬਰ 55 ਦੀ ਗੱਲ ਕਰੀਏ ਦੋਸਤੋ, ਫੋਲਡਰ ਬਣਾਉਣ ਲਈ ਸ਼ੋਰਟਕੱਟ ਕੀ ਕਿਹੜੀ ਹੁੰਦੀ ਹੈ? ਤਾਂ ਕੰਟਰੋਲ ਪਲੱਸ ਸ਼ਿਫਟ ਪਲੱਸ ਐਨ, ਜਦੋਂ ਆਪਾਂ ਇਕੱਠੇ ਦੱਬਦੇ ਹਾਂ ਤਾਂ ਨਵਾਂ ਫੋਲਡਰ ਦਾ ਆਪਸ਼ਨ ਆ ਜਾਂਦਾ ਆਪਣੇ ਕੋਲ। ਅਤੇ ਕੁਐਸਚਨ ਨੰਬਰ PCB ਡੈਸ਼ ਦਾ ਪੂਰਾ ਨਾਮ ਹੈ, ਤਾਂ ਪ੍ਰਿੰਟਰ ਸਰਕਟ ਬੋਰਡ PCB ਦਾ ਫੁੱਲ ਨੇਮ ਹੈ। ਅਤੇ ਕੁਐਸਚਨ ਨੰਬਰ 57 ਦੀ ਗੱਲ ਕਰ ਲਈਏ, ਕੰਪਿਊਟਰ ਬੰਦ ਕਰਨ ਦਾ ਸ਼ੋਰਟਕੱਟ ਕੀ ਹੁੰਦਾ ਹੈ? ਤਾਂ ਅਲਟ ਪਲੱਸ F4 ਜਦੋਂ ਆਪਾਂ ਦੱਬਦੇ ਹਾਂ ਤਾਂ ਕੰਪਿਊਟਰ ਸ਼ਟਡਾਊਨ ਹੋ ਜਾਂਦਾ ਹੈ। ਸੋ ਕੁਐਸਚਨ ਨੰਬਰ 58 ਦੀ ਗੱਲ ਕਰ ਲਈਏ, ਕੰਪਿਊਟਰ ਰੀਫਰੈਸ਼ ਸ਼ੋਰਟਕੱਟ ਕੀ ਕਿਹੜੀ ਹੈ? ਤਾਂ ਜਦੋਂ F5 ਆਪਾਂ ਨੱਪਦੇ ਹਾਂ ਤਾਂ ਰੀਫਰੈਸ਼ ਹੋ ਜਾਂਦੀ ਹੈ ਆਪਣੀ ਵਿੰਡੋ, ਜੋ ਵੀ ਆਪਣਾ ਪੇਜ ਖੁੱਲ੍ਹਿਆ ਹੁੰਦਾ ਹੈ। ਅਤੇ ਕੁਐਸਚਨ ਨੰਬਰ 59 ਦੀ ਗੱਲ ਕਰ ਲਈਏ, ਹੇਠ ਲਿਖਣ ਵਿੱਚ ਕਿਹੜੀ ਇੱਕ ਓਪਰੇਟਿੰਗ ਸਿਸਟਮ ਦੀ ਉਦਾਹਰਣ ਹੈ? ਤਾਂ ਵਿੰਡੋ, ਲੀਨਕਸ ਅਤੇ MS-DOS, ਇਹ ਤਿੰਨੇ ਜੋ ਓਪਰੇਟਿੰਗ ਸਿਸਟਮ ਨੇ। ਐਂਡ ਕੁਐਸਚਨ ਨੰਬਰ 60 ਦੀ ਗੱਲ ਕਰੀਏ ਦੋਸਤੋ, ਕੰਟਰੋਲ ਪਲੱਸ ਜੈਡ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਅੰਡੋ ਕਰਨ ਵਾਸਤੇ, ਜਿਹੜਾ ਵੀ ਆਪਾਂ ਵਰਕ ਕੀਤਾ ਹੈ, ਜਿਹੜਾ ਵੀ ਟਾਈਪ ਕੀਤਾ ਆਪਾਂ ਕੰਪਿਊਟਰ 'ਚ, ਜੇ ਉਹ ਗਲਤ ਜਾਂ ਡਿਲੀਟ ਹੋ ਜਾਂਦਾ ਹੈ ਤਾਂ ਆਪਾਂ ਕੰਟਰੋਲ ਪਲੱਸ ਜੈਡ ਨੱਪ ਕੇ ਉਸਨੂੰ ਵਾਪਿਸ ਲੈ ਕੇ ਆ ਸਕਦੇ ਹਾਂ। ਕੁਐਸਚਨ ਨੰਬਰ, ਸੋਰੀ ਦੋਸਤੋ, ਇੱਥੇ 61 ਆਉਣਾ ਸੀ, ਸ਼ਾਇਦ ਮੈਂ ਸੀਰੀਜ਼ 71 ਤੋਂ ਸਟਾਰਟ ਕਰਤੀ। ਚਲੋ ਕੋਈ ਨਾ, ਤੁਸੀਂ ਕਾਪੀ ਵਿੱਚ 61 ਹੀ ਲਿਖ ਲੈਣਾ। ਅਤੇ ਕੁਐਸਚਨ ਨੰਬਰ 71 ਦੀ ਗੱਲ ਕਰੀਏ, ਸ਼ਿਫਟ ਪਲੱਸ ਡਿਲੀਟ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਪਰ ਪਰਮਾਨੈਂਟਲੀ ਡਿਲੀਟ ਕਰਨ ਵਾਸਤੇ ਸ਼ਿਫਟ ਪਲੱਸ ਡਿਲੀਟ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਇਹ ਜੇ ਆਪਾਂ ਸ਼ਿਫਟ ਪਲੱਸ ਡਿਲੀਟ ਕਰਕੇ ਕੁਝ ਵੀ ਡਿਲੀਟ ਕਰ ਦਾਂਗੇ ਆਪਣੇ ਕੰਪਿਊਟਰ ਵਿੱਚੋਂ, ਫਿਰ ਉਹ ਕੰਟਰੋਲ ਪਲੱਸ ਜੈਡ ਕਰਕੇ ਅੰਡੋ ਨਹੀਂ ਹੁੰਦਾ। ਦੋਸਤੋ ਕੁਐਸਚਨ ਨੰਬਰ 72 ਦੀ ਗੱਲ ਕਰੀਏ, ਕੰਟਰੋਲ ਪਲੱਸ ਸੀ ਦੀ ਵਰਤੋਂ ਕਾਪੀ ਕਰਨ ਵਾਸਤੇ ਕੀਤੀ ਜਾਂਦੀ ਹੈ। ਐਂਡ ਕੁਐਸਚਨ ਨੰਬਰ 73 ਦੀ ਗੱਲ ਕਰੀਏ ਦੋਸਤੋ, ਸਿਲੈਕਟ ਦੀ ਸ਼ੋਰਟਕੱਟ ਕੀ ਹੁੰਦੀ ਹੈ? ਸਿਲੈਕਟ ਆਲ ਦੀ ਸ਼ੋਰਟਕੱਟ ਕੀ ਹੁੰਦੀ ਹੈ? ਕੰਟਰੋਲ ਪਲੱਸ ਏ ਸ਼ੋਰਟਕੱਟ ਕੀ ਹੁੰਦੀ ਹੈ? ਇਸ ਨਾਲ ਆਪਾਂ ਸਭ ਕੁਝ ਸਿਲੈਕਟ ਕਰ ਲੈਂਦੇ ਹਾਂ। ਅਤੇ ਕੁਐਸਚਨ ਨੰਬਰ 74 ਦੀ ਗੱਲ ਕਰੀਏ, ਕੰਟਰੋਲ ਪਲੱਸ ਐਕਸ ਦੀ ਵਰਤੋਂ ਕੱਟ ਕਰਨ ਲਈ ਕੀਤੀ ਜਾਂਦੀ ਹੈ। ਅਤੇ ਕੁਐਸਚਨ ਨੰਬਰ 75 ਦੀ ਗੱਲ ਕਰੀਏ, ਬਾਈਨਰੀ ਨੰਬਰ ਦੀ ਇੱਕ ਉਦਾਹਰਣ, ਤਾਂ 0 ਅਤੇ 1 ਜੋ ਇਹ ਬਾਈਨਰੀ ਨੰਬਰ ਹੁੰਦੇ ਨੇ ਕੰਪਿਊਟਰ ਭਾਸ਼ਾ ਵਿੱਚ। ਐਂਡ ਕੁਐਸਚਨ ਨੰਬਰ 76 ਦੀ ਗੱਲ ਕਰੀਏ ਦੋਸਤੋ, ਵਿਡਸ ਦਾ ਪੂਰਾ ਨਾਮ ਬਾਈਨਰੀ ਡਿਜਿਟਸ ਹੁੰਦਾ ਹੈ। ਅਤੇ 77 ਕੁਐਸਚਨ ਦੀ ਗੱਲ ਕਰੀਏ ਆਪਾਂ, ਮਾਲਵੇਅਰ ਦਾ ਪੂਰਾ ਰੂਪ ਕੀ ਹੈ? ਦੋਸਤੋ ਇਸਨੂੰ ਮਲੇਸ਼ੀਅਸ ਸੋਫਟਵੇਅਰ ਕਿਹਾ ਜਾਂਦਾ ਹੈ, ਮਾਲਵੇਅਰ ਸੋਫਟਵੇਅਰਸ ਨੂੰ। ਅਤੇ ਕੁਐਸਚਨ ਨੰਬਰ 78 ਦੀ ਗੱਲ ਕਰੀਏ, ਡੈਸ਼ ਇੱਕ ਸੋਫਟਵੇਅਰ ਬੱਗ ਹੈ ਜੋ ਹਮਲਾਵਰ ਸਿਸਟਮ ਵਿੱਚ ਅਣਅਧਿਕਾਰਿਤ ਤੌਰ 'ਤੇ ਲਾਭ ਲੈ ਸਕਦਾ ਹੈ। ਇਹ ਇੱਕ ਸੋਫਟਵੇਅਰ ਹੁੰਦਾ ਹੈ ਦੋਸਤੋ, ਜੋ ਹਮਲਾਵਰ ਜੋ ਅਣਅਧਿਕਾਰਿਤ ਤੌਰ 'ਤੇ ਤੁਹਾਡਾ ਕੰਪਿਊਟਰ ਹੈਕ ਕਰਨਾ ਚਾਹੁੰਦੇ ਉਹਨਾਂ ਨੂੰ ਰੋਕਦਾ ਹੈ। ਕੁਐਸਚਨ ਨੰਬਰ 79 ਦੀ ਗੱਲ ਕਰੀਏ, ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰੋਟੋਕੋਲ ਇੰਟਰਨੈਟ ਵਿੱਚ ਵਰਤਿਆ ਜਾਂਦਾ ਹੈ? ਤਾਂ ਇਹ ਤਿੰਨੇ ਪ੍ਰੋਟੋਕੋਲ ਕੰਪਿਊਟਰ ਵਿੱਚ ਵਰਤੇ ਜਾਂਦੇ ਨੇ। HTTP ਤਾਂ ਇਹ ਇੰਟਰਨੈਟ ਚਲਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ, ਅਤੇ DNSB ਇੰਟਰਨੈਟ ਯੂਜ਼ ਕਰਨ ਵਾਸਤੇ ਯੂਜ਼ ਕੀਤਾ ਜਾਂਦਾ ਹੈ, ਅਤੇ DHCP ਦਾ ਮੈਨੂੰ ਪਤਾ ਨਹੀਂ, ਬਟ ਐਗਜ਼ਾਮ ਵਿੱਚ ਇਹ ਤੁਸੀਂ ਰੱਟ ਲਓ, ਇਹ ਤਿੰਨੇ ਰਿਲੇਟਡ ਆਪਾਂ ਨੂੰ ਕੁਐਸਚਨ ਦੇਖਣ ਨੂੰ ਮਿਲ ਸਕਦਾ ਹੈ। ਅਤੇ ਕੁਐਸਚਨ ਨੰਬਰ 80 ਦੀ ਗੱਲ ਕਰੀਏ ਦੋਸਤੋ, ਹੇਠ ਲਿਖਿਆਂ ਵਿੱਚੋਂ ਕਿਹੜਾ ਸੁਰੱਖਿਅਤ ਲੀਨਕਸ ਯਾਨੀ ਸਕਿਓਰਡ ਲੀਨਕਸ ਆਧਾਰਿਤ ਆਪਰੇਟਰ ਆਉਂਦਾ ਹੈ? ਤਾਂ ਟੇਲਸ ਹੈ ਜੋ ਸਕਿਓਰਡ ਲੀਨਕਸ ਦੇ ਤੌਰ 'ਤੇ ਯੂਜ਼ ਕੀਤਾ ਜਾਂਦਾ ਹੈ।
ਅਤੇ ਕੁਸ਼ਚਨ ਨੰਬਰ 81 ਦੀ ਗੱਲ ਕਰੀਏ, ਭਾਰਤ ਦਾ ਸੁਪਰ ਕੰਪਿਊਟਰ ਪਰਮ ਕਿੱਥੇ ਆ? ਦੋਸਤੋ ਪੂਨਾ ਵਿੱਚ ਸਿਚੁਏਟਡ ਹੈ ਜੋ ਪਰਮ ਕੰਪਿਊਟਰ ਸੀ, ਇਹ 1991 ਵਿੱਚ ਪੂਨਾ ਮਹਾਰਾਸ਼ਟਰ ਦਾ ਸ਼ਹਿਰ ਆ, ਉੱਥੇ ਬਣਾਇਆ ਗਿਆ ਸੀ। ਕੁਸ਼ਚਨ ਨੰਬਰ 82 ਦੀ ਗੱਲ ਕਰੀਏ, ਪਰਮ ਭਾਰਤ ਦਾ ਸੁਪਰ ਕੰਪਿਊਟਰ ਕਿਹੜੀ ਕੰਪਨੀ ਨੇ ਬਣਾਇਆ ਸੀ? ਸੀ ਪੈਕ ਨਾਮਕ ਕੰਪਨੀ ਨੇ ਪਰਮ ਕੰਪਿਊਟਰ ਦਾ ਨਿਰਮਾਣ ਕੀਤਾ ਸੀ। ਐਂਡ 83 ਨੰਬਰ ਕੁਸ਼ਚਨ ਦੀ ਗੱਲ ਕਰੀਏ, ਭਾਰਤ ਦਾ ਪਰਮ ਭਾਰਤ ਦਾ ਸੁਪਰ ਕੰਪਿਊਟਰ ਨਿਰਮਾਤਾ ਦਾ ਨਾਮ, ਜਿਸਨੇ ਸੁਪਰ ਕੰਪਿਊਟਰ ਪਰਮ ਬਣਾਇਆ ਸੀ, ਉਸਦਾ ਨਾਮ ਵਿਜੇ ਪਾਂਡੂਰੰਗਾ ਭਟਾਕਰ, ਜੋ ਪਰਮ ਦਾ ਫਾਊਂਡਰ ਸੀ। ਅਤੇ ਕੁਸ਼ਚਨ ਨੰਬਰ 84 ਦੀ ਗੱਲ ਕਰੀਏ, ਦੋਸਤੋ ਦੁਨੀਆ ਦਾ ਸਭ ਤੋਂ ਪਹਿਲਾ ਸੁਪਰ ਕੰਪਿਊਟਰ ਕਿਹੜਾ ਹੈ? ਦੋਸਤੋ ਇੱਥੇ ਭਾਰਤ ਦਾ ਤਾਂ ਜੋ ਸੁਪਰ ਕੰਪਿਊਟਰ ਪਰਮ ਹੈ, ਬਟ ਆਲ ਵਰਲਡ ਦਾ ਜੋ ਸੁਪਰ ਕੰਪਿਊਟਰ ਆ ਉਹ ਗ੍ਰੇ 1 ਹੈ। ਇਹ ਕੰਪਿਊਟਰ ਸੇਮ ਯਰ ਗ੍ਰੇ ਦੁਆਰਾ ਬਣਾਇਆ ਗਿਆ ਸੀ 1976। ਓਕੇ ਦੋਸਤੋ, ਕੁਸ਼ਚਨ ਨੰਬਰ 55 ਦੀ ਗੱਲ ਕਰ ਲਈਏ, ਦੋਸਤੋ ਵਰਤਮਾਨ ਵਿੱਚ ਸਭ ਤੋਂ ਤੇਜ਼ ਕੰਪਿਊਟਰ ਦਾ ਨਾਮ ਤਾਂ ਫੁਗਾਕੂ, ਜਪਾਨ ਵਿੱਚ ਬਣਿਆ ਹੋਇਆ ਇੱਕ ਕੰਪਿਊਟਰ ਹੈ, ਉਸਦਾ ਨਾਮ ਹੈ ਫੁਗਾਕੂ, ਉਹ ਵਰਤਮਾਨ ਵਿੱਚ ਇਸ ਟਾਈਮ ਦਾ ਸਭ ਤੋਂ ਤੇਜ਼ ਕੰਪਿਊਟਰ ਹੈ। ਅਤੇ ਕੁਸ਼ਚਨ ਨੰਬਰ 86 ਦੀ ਗੱਲ ਕਰੀਏ, ਦੋਸਤੋ ਭਾਰਤ ਦਾ ਸਭ ਤੋਂ ਤੇਜ਼ ਕੰਪਿਊਟਰ ਦਾ ਨਾਮ ਪ੍ਰਤੁਤੋਸ਼ ਹੈ। ਦੋਸਤੋ ਉੱਪਰ ਜੋ ਪੁੱਛਿਆ ਸੀ ਇਹਨਾਂ ਨੇ ਤਾਂ ਇਹ ਮਤਲਬ ਕਿ ਆਲ ਵਰਲਡ ਦਾ ਜੋ ਤੇਜ਼ ਕੰਪਿਊਟਰ ਹੈ, ਅਤੇ ਇੱਥੇ 86 ਨੰਬਰ ਕੁਸ਼ਚਨ ਵਿੱਚ ਆਪਣੇ ਤੋਂ ਪੁੱਛਿਆ ਹੋਇਆ ਭਾਰਤ ਦਾ ਸਭ ਤੋਂ ਤੇਜ਼ ਕੰਪਿਊਟਰ ਕਿਹੜਾ ਹੈ, ਤਾਂ ਪ੍ਰਤੁਤੋਸ਼ ਆ ਭਾਰਤ ਦਾ ਸਭ ਤੋਂ ਤੇਜ਼ ਕੰਪਿਊਟਰ ਹੈ। ਅਤੇ 87 ਨੰਬਰ ਕੁਸ਼ਚਨ ਦੀ ਗੱਲ ਕਰੀਏ, ਜਦੋਂ ਕੰਪਿਊਟਰ ਦਾ ਸਮੂਹ ਇੱਕ ਛੋਟੇ ਖੇਤਰ ਵਿੱਚ ਟੈਲੀਫੋਨ ਲਾਈਨ ਦੀ ਸਹਾਇਤਾ ਨਾਲ ਜੁੜਿਆ ਹੁੰਦਾ ਤਾਂ ਇਸ ਨੂੰ ਬੁਲਾਇਆ ਜਾਂਦਾ ਹੈ, ਲੈਨ ਲੋਕਲ ਏਰੀਆ ਨੈਟਵਰਕ ਇਸ ਨੂੰ ਕਿਹਾ ਜਾਂਦਾ ਹੈ। ਤਾਂ ਕੁਸ਼ਚਨ ਨੰਬਰ 85 ਦੀ ਗੱਲ ਕਰੀਏ, ਦੋਸਤੋ ਪੰਜਵੀਂ ਪੀੜ੍ਹੀ ਦੇ ਕੰਪਿਊਟਰ ਵਿੱਚ ਡੈਸ਼ ਨਹੀਂ ਹੈ, ਵੈਕਿਊਮ ਟਿਊਬ ਨਹੀਂ ਹੁੰਦੀ ਦੋਸਤੋ, ਕਿਉਂਕਿ ਇਹ ਫਸਟ ਜਨਰੇਸ਼ਨ ਦੇ ਕੰਪਿਊਟਰ ਵਿੱਚ ਯੂਜ਼ ਕੀਤਾ ਜਾਂਦਾ ਸੀ, ਹੁਣ ਕਾਫੀ ਐਡਵਾਂਸ ਹੋ ਗਏ ਨੇ ਅੱਜ ਦੇ ਕੰਪਿਊਟਰ। ਅਤੇ ਕੁਸ਼ਚਨ ਨੰਬਰ 89 ਦੀ ਗੱਲ ਕਰੀਏ, ਦੋਸਤੋ ਪਹਿਲੀ ਕੰਪਨੀ ਜਿਸਨੇ ਮਾਈਕਰੋ ਪ੍ਰੋਸੈਸਰ ਦੀ ਖੋਜ ਕੀਤੀ ਸੀ, ਤਾਂ ਇੰਟਲ 4004 ਨੇ ਸਭ ਤੋਂ ਪਹਿਲਾਂ ਮਾਈਕਰੋ ਪ੍ਰੋਸੈਸਰ ਦੀ ਖੋਜ ਕੀਤੀ ਸੀ। ਅਤੇ ਕੁਸ਼ਚਨ ਨੰਬਰ 19 ਦੀ ਗੱਲ ਕਰੀਏ, ਦੋਸਤੋ ਚਾਰਲਸ ਬੈਬਜ ਦੁਆਰਾ ਡਿਜ਼ਾਈਨ ਕੀਤੇ ਗਏ ਪਹਿਲੇ ਕੰਪਿਊਟਰ ਦਾ ਨਾਮ ਕੀ ਸੀ, ਤਾਂ ਡਿਫਰੈਂਸ ਇੰਜਣ ਜਾਂ ਅੰਤਰ ਇੰਜਣ ਇਸ ਨੂੰ ਕਹਿ ਸਕਦੇ ਹਾਂ ਆਪਾਂ। ਅਤੇ ਕੁਸ਼ਚਨ ਨੰਬਰ 91 ਦੀ ਗੱਲ ਕਰੀਏ, ਕੰਪਿਊਟਰ ਦਾ ਪਿਤਾ ਕੌਣ ਮੰਨਿਆ ਜਾਂਦਾ? ਤਾਂ ਚਾਰਲਸ ਬੈਬਜ 1833 ਵਿੱਚ ਪਹਿਲੇ ਕੰਪਿਊਟਰ ਦਾ ਨਿਰਮਾਣ ਕੀਤਾ ਸੀ, ਤਾਂ ਚਾਰਲਸ ਬੈਬਜ ਨੂੰ ਹੀ ਕੰਪਿਊਟਰ ਦਾ ਪਿਤਾ ਮੰਨਿਆ ਜਾਂਦਾ ਹੈ। ਦੋਸਤੋ ਕੁਸ਼ਚਨ ਨੰਬਰ 92 ਦੀ ਗੱਲ ਕਰੀਏ, ਵਾਈਫਾਈ ਦਾ ਪੂਰਾ ਨਾਮ ਕੀ ਹੈ? ਤਾਂ ਵਾਇਰਲੈਸ ਫੈਡਲਿਟੀ ਵਾਈਫਾਈ ਨੂੰ ਕਿਹਾ ਜਾਂਦਾ ਹੈ। ਅਤੇ ਕੁਸ਼ਚਨ ਨੰਬਰ 93 ਦੀ ਗੱਲ ਕਰ ਲਈਏ, ਹੇਠ ਲਿਖਿਆ ਵਿੱਚੋਂ ਕਿਹੜਾ ਬਰਾਊਜ਼ਰ ਜਾਂ ਵੈਬਸਾਈਟ ਦਾ ਪਹਿਲਾ ਮੁੱਖ ਪੇਜ ਹੈ? ਤਾਂ ਜਦੋਂ ਆਪਾਂ ਵੈਬਸਾਈਟ ਜਾਂ ਬਰਾਊਜ਼ਰ ਔਨ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਹੋਮ ਪੇਜ ਦੇਖਣ ਨੂੰ ਮਿਲਦਾ, ਤਾਂ ਉਸ ਪੇਜ ਨੂੰ ਆਪਾਂ ਹੋਮ ਪੇਜ ਕਹਿੰਦੇ ਹਾਂ। ਅਤੇ ਕੁਸ਼ਚਨ ਨੰਬਰ 94 ਦੀ ਗੱਲ ਕਰੀਏ, ਮੋਡਮ ਕਿਸ ਨਾਲ ਜੁੜਿਆ ਹੁੰਦਾ ਹੈ? ਤਾਂ ਦੋਸਤੋ ਟੈਲੀਫੋਨ ਦੀ ਲਾਈਨ ਨਾਲ ਮੋਡਮ ਜੁੜਿਆ ਹੁੰਦਾ ਹੈ। ਅਤੇ ਕੁਸ਼ਚਨ 95 ਦੀ ਗੱਲ ਕਰੀਏ, ਮੋਡਮ ਸ਼ਬਦ ਦਾ ਪੂਰਾ ਨਾਮ ਕੀ ਹੈ? ਤਾਂ ਮੋਡੂਲੇਟਰ, ਡੀਮੋਡੂਲੇਟਰ ਮੋਡਮ ਦਾ ਫੁੱਲ ਫੋਰਮ ਹੈ। ਕੁਸ਼ਚਨ ਨੰਬਰ 96 ਦੀ ਗੱਲ ਕਰੀਏ, ਦੋਸਤੋ ਕੋਡ ਸਕ੍ਰੈਂਬਲਿੰਗ ਕੀ ਹੁੰਦਾ ਹੈ? ਤਾਂ ਇਨਕ੍ਰਿਪਸ਼ਨ ਫੋਰਮ ਵਿੱਚ ਜੋ ਹੁੰਦਾ ਉਸਨੂੰ ਕੋਡ ਸਕ੍ਰੈਂਬਲਿੰਗ ਕਿਹਾ ਜਾਂਦਾ। ਦੋਸਤੋ ਕੁਸ਼ਚਨ ਨੰਬਰ 97 ਦੀ ਗੱਲ ਕਰੀਏ, ਬਿਜਲੀ ਦੀ ਅਸਫਲਤਾ ਦੇ ਦੌਰਾਨ ਡਾਟਾ ਨੂੰ ਨੁਕਸਾਨ ਹੋਣ ਤੋਂ ਬਚਾਉਣ ਲਈ ਕਿਹੜਾ ਉਪਕਰਨ ਯੂਜ਼ ਕੀਤਾ ਜਾਂਦਾ ਹੈ? ਤਾਂ ਇਸ ਉਪਕਰਨ ਦਾ ਨਾਮ ਦੱਸੋ UPS, ਯਾਨੀ ਅਨਇੰਟਰਪਿਊਟਡ ਪਾਵਰ ਸਪਲਾਈ ਕਿਹਾ ਜਾਂਦਾ ਹੈ। ਅਤੇ ਕੁਸ਼ਚਨ ਨੰਬਰ 98 ਦੀ ਗੱਲ ਕਰੀਏ, ਦੋਸਤੋ ਕੈਥੋਡ ਰੇ ਟਿਊਬ ਡੈਸ਼ ਦੀ ਇੱਕ ਉਦਾਹਰਣ ਹੈ? ਤਾਂ ਮੋਨੀਟਰ ਦੀ ਕੈਥੋਡ ਰੇ ਟਿਊਬ ਇੱਕ ਉਦਾਹਰਣ ਹੈ। ਅਤੇ ਕੁਸ਼ਚਨ ਨੰਬਰ 99 ਦੀ ਗੱਲ ਕਰੀਏ, ਦੋਸਤੋ ਬਾਇਨਰੀ ਨੰਬਰ ਨੂੰ ਡੈਸ਼ ਕਹਿੰਦੇ ਨੇ, ਤਾਂ ਬਿਟ ਕਿਹਾ ਜਾਂਦਾ ਹੈ ਦੋਸਤੋ ਬਾਇਨਰੀ ਨੰਬਰ ਨੂੰ। ਅਤੇ ਕੁਸ਼ਚਨ ਨੰਬਰ 100 ਦੀ ਗੱਲ ਕਰੀਏ, ਦੋਸਤੋ ਵੋਲਟ ਦਾ ਪੂਰਾ ਨਾਮ, ਵੋਇਸ ਓਵਰ ਲੌਂਗ ਟਰਮ ਐਵੋਲਿਊਸ਼ਨ ਵੋਲਟ ਦਾ ਪੂਰਾ ਨਾਮ ਹੈ। ਅਤੇ ਕੁਸ਼ਚਨ ਨੰਬਰ 101 ਦੀ ਗੱਲ ਕਰੀਏ, ਦੋਸਤੋ ਹੇਠਾਂ ਦਿੱਤੀ ਕਿਹੜੀ ਵਾਇਰਲੈਸ ਟੈਕਨੋਲੋਜੀ 100 MB ਤੋਂ ਵੱਧ ਡਾਊਨਲੋਡ ਦੀ ਸਪੀਡ ਦਿੰਦੀ ਹੈ? ਤਾਂ ਸਭ ਨੂੰ ਪਤਾ ਦੋਸਤੋ, ਇਹ ਤਾਂ 4G ਹੀ ਜੋ 100 MB ਤੋਂ ਜ਼ਿਆਦਾ ਡਾਊਨਲੋਡ ਦੀ ਸਪੀਡ ਆਪਾਂ ਨੂੰ ਦਿੰਦਾ ਹੈ। ਕੁਸ਼ਚਨ ਨੰਬਰ 101 ਦੀ ਗੱਲ ਕਰੀਏ, ਦੋਸਤੋ CPU ਦਾ ਪੂਰਾ ਨਾਮ, ਸੈਂਟਰਲ ਪ੍ਰੋਸੈਸਿੰਗ ਯੂਨਿਟ ਇਜ ਫੁੱਲ ਫੋਰਮ ਆਫ CPU। ਅਤੇ ਕੁਸ਼ਚਨ ਨੰਬਰ 103 ਦੀ ਗੱਲ ਕਰ ਲਈਏ, ਦੋਸਤੋ ਕੰਪਿਊਟਰ ਦੇ ਅੰਦਰ ਕਿੰਨੇ ਕਿਸਮ ਦੇ ਮੈਂਬਰ ਹੁੰਦੇ ਆ? ਤਾਂ 2 ਕਿਸਮ ਦੇ ਹੁੰਦੇ ਆ ਦੋਸਤੋ, ਪ੍ਰਾਇਮਰੀ ਐਂਡ ਸੈਕੰਡਰੀ ਮੈਮਰੀ। ਅਤੇ ਕੁਸ਼ਚਨ ਨੰਬਰ 104 ਦੀ ਗੱਲ ਕਰੀਏ, ਦੋਸਤੋ ਪ੍ਰਾਇਮਰੀ ਮੈਮਰੀ ਕਿੰਨੇ ਕਿਸਮ ਦੀ ਹੁੰਦੀ ਹੈ? ਤਾਂ 2 ਕਿਸਮ ਦੀ ਹੁੰਦੀ ਹੈ ਦੋਸਤੋ, ਪ੍ਰਾਇਮਰੀ ਮੈਮਰੀ ਰੈਮ ਅਤੇ ਰੋਮ। ਅਤੇ ਕੁਸ਼ਚਨ ਨੰਬਰ 105 ਦੀ ਗੱਲ ਕਰ ਲਈਏ, ਦੋਸਤੋ ਰੈਮ ਮੈਮਰੀ ਦਾ ਪੂਰਾ ਨਾਮ, ਰੈਂਡਮ ਐਕਸੈਸ ਮੈਮਰੀ ਪੂਰਾ ਨਾਮ ਹੈ। ਅਤੇ ਕੁਸ਼ਚਨ ਨੰਬਰ 100 ਐਂਡ ਕੁਸ਼ਚਨ ਨੰਬਰ 106 ਦੀ ਗੱਲ ਕਰੀਏ, ਦੋਸਤੋ ਰੋਮ ਦਾ ਪੂਰਾ ਨਾਮ ਕੀ ਹੁੰਦਾ? ਤਾਂ ਰੀਡ ਓਨਲੀ ਮੈਮਰੀ ਇਜ਼ ਫੁੱਲ ਫੋਰਮ ਆਫ ਰੋਮ। ਅਤੇ ਕੁਸ਼ਚਨ ਨੰਬਰ 107 ਦੀ ਗੱਲ ਕਰੀਏ, ਸੈਕੰਡਰੀ ਮੈਮਰੀ ਦੀ ਇੱਕ ਉਦਾਹਰਣ ਹਾਰਡ ਡਿਸਕ, CD ਡਰਾਈਵ, DVD, ਪੈਨ ਡਰਾਈਵ, ਇਹ ਸਾਰੀਆਂ ਚਾਰੇ ਉਦਾਹਰਣਾਂ ਨੇ ਸੈਕੰਡਰੀ ਮੈਮਰੀ ਦੀਆਂ। ਅਤੇ ਕੁਸ਼ਚਨ ਨੰਬਰ 108 ਦੀ ਗੱਲ ਕਰੀਏ, ਦੋਸਤੋ ਕਰੀਏ ਪਹਿਲੇ ਕੰਪਿਊਟਰ ਦੀ ਵਰਤੋਂ ਨਾਲ ਕਿਸ ਪ੍ਰੋਗਰਾਮ ਦੀ ਵਰਤੋਂ ਕੀਤੀ ਗਈ ਸੀ? ਸੋਰੀ, ਕੁਸ਼ਚਨ ਇਹ ਗਲਤ ਹੋ ਗਿਆ, ਸੋਰੀ, ਇਸ ਵਿੱਚ ਲੈਂਗੁਏਜ ਆਵੇਗਾ। ਇੱਥੇ ਪਹਿਲੇ ਕੰਪਿਊਟਰ ਦੀ ਵਰਤੋਂ ਨਾਲ ਕਿਸ
ਪ੍ਰੋਗਰਾਮ ਲੈਂਗੁਏਜ ਦੀ ਵਰਤੋਂ ਕੀਤੀ ਗਈ ਸੀ ਤਾਂ ਮਸ਼ੀਨੀ ਭਾਸ਼ਾ ਇਸ ਨੂੰ ਕਹਿੰਦੇ ਸੀ ਜਦੋਂ ਆਪਾਂ ਇਹ ਲੈਂਗੁਏਜ ਯੂਜ਼ ਕੀਤੀ ਗਈ ਸੀ ਇਸ ਵਿੱਚ ਕੰਪਿਊਟਰ ਵਿੱਚ। ਅਤੇ ਕੁਸ਼ਚਨ ਨੰਬਰ 109 ਦੀ ਗੱਲ ਕਰੀਏ ਦੋਸਤੋ, ਤੁਸੀਂ ਫਾਈਲ ਨੂੰ ਸਟੋਰੇਜ ਕਰਕੇ ਕਿੱਥੇ ਪ੍ਰਬੰਧਿਤ ਕਰਦੇ ਹੋ? ਤਾਂ ਫੋਲਡਰ ਵਿੱਚ ਆਪਾਂ ਫਾਈਲ ਨੂੰ ਸਟੋਰੇਜ ਕਰਦੇ ਹਾਂ। ਅਤੇ ਕੁਸ਼ਚਨ ਨੰਬਰ 110 ਦੀ ਗੱਲ ਕਰੀਏ, ਕੰਪਿਊਟਰ ਨੈਟਵਰਕ ਵਿੱਚ ਕਿਸ ਕਿਸਮ ਦੇ ਸਰੋਤ ਦੀ ਸਾਂਝੇ ਸਰੋਤ ਦੀ ਹੋਣ ਦੀ ਸੰਭਾਵਨਾ ਹੈ? ਤਾਂ ਪ੍ਰਿੰਟਰਸ ਵਿੱਚ ਸਾਂਝੇ ਸਰੋਤ ਹੁੰਦੇ ਨੇ ਦੋਸਤੋ, ਤਾਂ ਕਰਕੇ ਸਾਨੂੰ ਕੰਪਿਊਟਰ ਨੈਟਵਰਕ ਦੇ ਸਾਂਝੇ ਸਰੋਤ ਹੋਣ ਦੀ ਸੰਭਾਵਨਾ ਮੰਨੀ ਜਾਂਦੀ ਹੈ। ਅਤੇ ਕੁਸ਼ਚਨ ਨੰਬਰ 111 ਦੀ ਗੱਲ ਕਰੀਏ, ਇੰਟਰਨੈਟ ਕਨੈਕਸ਼ਨ ਲਈ ਕਿਹੜਾ ਯੰਤਰ ਲੋੜੀਂਦਾ ਹੈ? ਤਾਂ ਮੋਡਮ ਹੋਣਾ ਜ਼ਰੂਰੀ ਹੈ ਜੇ ਇੰਟਰਨੈਟ ਕਨੈਕਸ਼ਨ ਆਪਾਂ ਯੂਜ਼ ਕਰਨਾ। ਐਂਡ ਲਾਈਟ ਪੈਨ ਕੀ ਹੁੰਦਾ ਹੈ? ਕੁਸ਼ਚਨ ਨੰਬਰ 112 ਕਾਫੀ ਇੰਪੋਰਟੈਂਟ ਕੁਸ਼ਚਨ ਹੈ ਦੋਸਤੋ ਵੀ। ਤਾਂ ਲਾਈਟ ਪੈਨ ਆਪਟੀਕਲ ਇਨਪੁੱਟ ਡਿਵਾਈਸ ਹੁੰਦੀ ਹੈ ਇੱਕ। ਅਤੇ ਯੂਨੀਵੈਕ ਦਾ ਪੂਰਾ ਨਾਮ ਕੀ ਹੁੰਦਾ? ਤਾਂ ਯੂਨੀਵਰਸਲ ਆਟੋਮੈਟਿਕ ਕੰਪਿਊਟਰ ਯੂਨੀਵੈਕ ਨੂੰ ਕਿਹਾ ਜਾਂਦਾ ਹੈ। ਅਤੇ 114 ਨੰਬਰ ਕੁਸ਼ਚਨ ਦੀ ਗੱਲ ਕਰੀਏ ਦੋਸਤੋ, ਸੀ ਡੀ ਰੋਮ ਦਾ ਪੂਰਾ ਨਾਮ ਕੀ ਹੁੰਦਾ? ਕੰਪੈਕਟੇਬਲ ਰੀਡ ਓਨਲੀ ਮੈਮਰੀ ਇਜ਼ ਫੁੱਲ ਨੇਮ ਆਫ ਸੀ ਡੀ ਰੋਮ। ਅਤੇ ਕੁਸ਼ਚਨ ਨੰਬਰ 115 ਦੀ ਗੱਲ ਕਰੀਏ, ਏ ਐੱਲ ਯੂ ਦਾ ਪੂਰਾ ਨਾਮ? ਤਾਂ ਅਰਥਮੈਟਿਕ ਲੋਜਿਕ ਯੂਨਿਟ ਏ ਐੱਲ ਯੂ ਦਾ ਪੂਰਾ ਨਾਮ ਹੁੰਦਾ ਦੋਸਤੋ। ਅਤੇ ਕੁਸ਼ਚਨ ਨੰਬਰ 16 ਦੀ ਗੱਲ ਕਰੀਏ, ਬੈਗ ਦਾ ਪੂਰਾ ਨਾਮ ਕੀ ਹੁੰਦਾ ਦੋਸਤੋ? ਵੀਡੀਓਗ੍ਰਾਫਿਕ ਐਰੇ ਇਜ਼ ਫੁੱਲ ਫੋਰਮ ਆਫ ਬੈਗ। ਕੁਸ਼ਚਨ ਨੰਬਰ 117 ਦੀ ਗੱਲ ਕਰੀਏ ਦੋਸਤੋ, ਆਈ ਬੀ ਐੱਮ 1401 ਕੀ ਹੈ? ਇਹ ਸੈਕਿੰਡ ਜਨਰੇਸ਼ਨ ਦੇ ਕੰਪਿਊਟਰ ਵਿੱਚ ਯੂਜ਼ ਕਰਨੇ ਕੀਤਾ ਜਾਣ ਵਾਲਾ ਮੈਕਰੋ ਪ੍ਰੋਸੈਸਰ ਹੈ। ਕੁਸ਼ਚਨ ਨੰਬਰ 18 ਦੀ ਗੱਲ ਕਰੀਏ ਦੋਸਤੋ, ਐੱਮ ਐੱਸ ਆਈ ਦਾ ਪੂਰਾ ਨਾਮ ਕੀ ਹੈ? ਤਾਂ ਮੀਡੀਅਮ ਸਕੇਲ ਇੰਟੀਗ੍ਰੇਟਡ ਸਰਕਟ ਐੱਮ ਐੱਸ ਆਈ ਦਾ ਪੂਰਾ ਨਾਮ ਹੈ। ਅਤੇ 119 ਨੰਬਰ ਕੁਸ਼ਚਨ ਦੀ ਗੱਲ ਕਰੀਏ ਦੋਸਤੋ, 3.5 ਇੰਚ ਫਲਾਪੀ ਡਿਸਕ ਦੀ ਸਮਰੱਥਾ ਕਿੰਨੀ ਹੁੰਦੀ ਹੈ? ਤਾਂ 1.44 MB 3.5 ਇੰਚ ਫਲਾਪੀ ਡਿਸਕ ਦੀ ਸਮਰੱਥਾ ਹੁੰਦੀ ਹੈ। ਅਤੇ ਕੁਸ਼ਚਨ ਨੰਬਰ 120 ਦੀ ਗੱਲ ਕਰ ਲਈਏ ਦੋਸਤੋ, ਵੈਨ ਦਾ ਪੂਰਾ ਨਾਮ ਕੀ ਹੁੰਦਾ? ਤਾਂ ਵਾਈਡ ਏਰੀਆ ਨੈਟਵਰਕ ਵੈਨ ਦਾ ਪੂਰਾ ਨਾਮ ਹੁੰਦਾ ਹੈ। ਅਤੇ ਕੁਸ਼ਚਨ ਨੰਬਰ 121 ਦੀ ਗੱਲ ਕਰੀਏ ਦੋਸਤੋ, MICR ਯਾਨੀ ਮਾਈਕਰ ਦਾ ਪੂਰਾ ਨਾਮ ਕੀ ਹੈ? ਤਾਂ ਮੈਗਨੈਟਿਕ ਇੰਕ ਕਰੈਕਟਰ ਰੀਡਰ ਇਜ਼ ਫੁੱਲ ਫੋਰਮ ਆਫ ਮਾਈਕਰ। ਅਤੇ ਕੁਸ਼ਚਨ ਨੰਬਰ 23 ਦੀ ਗੱਲ ਕਰੀਏ, ਈ ਵੈਡਿਕ ਦਾ ਪੂਰਾ ਨਾਮ ਕੀ ਹੁੰਦਾ? ਐਕਸਟੈਂਡ ਬਾਇਨਰੀ ਕੋਡਡ ਡੈਸੀਮਲਸ ਇੰਟਰਚੇਂਜ ਕੋਡ ਇਜ਼ ਫੁੱਲ ਫੋਰਮ ਆਫ ਈ ਵੈਡਿਕ। ਉਹ ਦੱਸੋ, ਕੁਸ਼ਚਨ ਨੰਬਰ ਆਪਾਂ 124 ਦੀ ਗੱਲ ਕਰੀਏ, ਸੀ ਆਈ ਡੀ ਦਾ ਪੂਰਾ ਨਾਮ ਕੀ ਹੁੰਦਾ? ਤਾਂ ਕੰਪਿਊਟਰ ਐਡਿਟ ਡਿਜ਼ਾਈਨ ਸੀ ਆਈ ਡੀ ਦਾ ਪੂਰਾ ਨਾਮ ਹੈ। ਉਹ ਦੱਸੋ, ਕੁਸ਼ਚਨ ਨੰਬਰ 125 ਦੀ ਗੱਲ ਕਰੀਏ, ਜੰਕ ਈਮੇਲ ਨੂੰ ਡੈਸ਼ ਕਹਿੰਦੇ ਨੇ, ਤਾਂ ਸਪੈਮ ਮੇਲ ਵੀ ਜੰਕ ਈਮੇਲ ਨੂੰ ਆਪਾਂ ਕਹਿ ਦਿੰਦੇ ਹਾਂ। ਅਤੇ ਕੁਸ਼ਚਨ ਨੰਬਰ 126 ਦੀ ਗੱਲ ਕਰੀਏ, ਇੱਕ ਕੰਪਿਊਟਰ ਬੂਟ ਨਹੀਂ ਕਰ ਸਕਦੇ ਜੇ ਇਸ ਵਿੱਚ ਡੈਸ਼ ਨਹੀਂ, ਤਾਂ ਓਪਰੇਟਿੰਗ ਸਿਸਟਮ ਨਹੀਂ ਹੈ ਤਾਂ ਆਪਾਂ ਕੋਈ ਵੀ ਕੰਪਿਊਟਰ ਨੂੰ ਬੂਟ ਨਹੀਂ ਕਰ ਸਕਦੇ। ਅਤੇ ਕੁਸ਼ਚਨ ਨੰਬਰ 127 ਦੀ ਗੱਲ ਕਰੀਏ, ਨੋਨ ਨਮੈਰਿਕ ਡੇਟਾ ਡੈਸ਼ ਦੀ ਉਦਾਹਰਣ ਹੈ, ਸੋਰੀ ਨੋਨ ਨਮੈਰਿਕ ਡੇਟਾ ਦੀ ਇੱਕ ਉਦਾਹਰਣ, ਇੰਪਲੋਈ ਐਡਰੈਸ ਇਜ਼ ਏ ਨੋਨ ਨਮੈਰਿਕ ਡੇਟਾ ਹੁੰਦਾ ਇਹ। ਇੰਬੈਡਿਡ ਸਿਸਟਮ ਕੀ ਹੈ? ਤਾਂ ਦਾ ਕੰਪਿਊਟਰ ਐਂਡ ਸੋਫਟਵੇਅਰ ਸਿਸਟਮ ਦੈਟ ਕੰਟਰੋਲ ਮਸ਼ੀਨ ਇਜ਼ ਕੋਲਡ ਇੰਬੈਡਿਡ ਸਿਸਟਮ। ਅਤੇ ਕੁਸ਼ਚਨ ਨੰਬਰ 29 ਦੀ ਗੱਲ ਕਰੀਏ ਦੋਸਤੋ, ਟਾਈਪ ਕੀਤੇ ਪਾਤਰਾਂ ਯਾਨੀ ਕਰੈਕਟਰਸ ਦੀ ਦਿੱਖ ਨੂੰ ਕੀ ਕਹਿੰਦੇ ਹਾਂ? ਆਪਾਂ ਫੋਰਮੈਟ ਕਹਿ ਦਿੰਦੇ ਹਾਂ। ਜੋ ਵੀ ਤੁਸੀਂ ਜਦੋਂ ਟਾਈਪ ਕੀਤਾ ਦੇਖ ਰਹੇ ਹੋ, ਜਿਵੇਂ ਮੈਂ ਇਹ ਕੁਸ਼ਚਨਸ ਟਾਈਪ ਕੀਤੇ ਹੋਏ ਨੇ, ਤਾਂ ਕੰਪਿਊਟਰ ਲੈਂਗੁਏਜ ਇਸ ਨੂੰ ਫੋਰਮੈਟ ਕਹਿੰਦੇ ਨੇ। ਕੁਸ਼ਚਨ ਨੰਬਰ 30 ਦੀ ਗੱਲ ਕਰੀਏ ਦੋਸਤੋ, ਜਿਹੜੀ ਪ੍ਰੋਗਰਾਮਿੰਗ ਭਾਸ਼ਾ ਨੂੰ ਪੱਧਰੀ ਭਾਸ਼ਾ ਦੀ ਸ਼੍ਰੇਣੀ ਵਿੱਚ ਵੱਧ ਕੀਤਾ ਗਿਆ, ਤਾਂ ਅਸੈਂਬਲੀ ਲੈਂਗੁਏਜ ਨੂੰ ਪੱਧਰੀ ਭਾਸ਼ਾ ਦੇ ਤੌਰ 'ਤੇ ਸ਼੍ਰੇਣੀਬੱਧ ਕੀਤਾ ਗਿਆ ਹੈ। ਓਕੇ ਦੋਸਤੋ, ਇਹ ਸੀ ਕੰਪਿਊਟਰ ਅਵੇਅਰਨੈਸ ਦੇ ਕੁਝ ਇੰਪੋਰਟੈਂਟ ਕੁਸ਼ਚਨਸ। ਜੇ ਇਸ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਤੁਸੀਂ ਡੇਲੀ ਰੂਟੀਨ ਵਿੱਚ ਲੈਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰ ਲਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ।